पीएमबी भारत जिहड़ा भाखड़ा ते ब्यास मैनेजमेंट जिहड़ी कमेटी हैगी है जिहड़ी इन्हां ने बनाई हुई है 1966 दे विच लगभग भारत जो आजाद होया उस तो 19-20 साल बाद ये कमेटी बनी सी। इहदे विच जिहड़ा पंजाब दे पानियां दा जिहड़ा हैगा आ हक आ उह सब तो ज़्यादा जिहड़ी इस मैनेजमेंट कमेटी उत्ते जिहड़ा पंजाब दा सब तो ज़्यादा हक दस्सिया गया सीगा कि इह जिहड़ी मैनेजमेंट कमेटी हैगी है सारा पंजाब दे अंडर। उस तो अलावा जिहड़ा दूसरा जिहड़ा हिस्सा हैगा सीगा उह हरियाणे दा उहनां कानूनां दे विच बनाया गया सीगा बनाया गया सी इस मैनेजमेंट कमेटी दे अंदर। जदके हुण मोदी दे अंडर रहिंदे होए जिहड़ी मोदी दी सरकार हैगी आ उहनां ने जिहड़ा इह सारा जिहड़ा कानून आ पंजाब दा जिहड़े हक खोए आ साडी जिहड़ी कमेटी आ जिहड़ी हिस्सेदारी आ उह पंजाब दी उह खत्म कर दित्ती आ। असीं उस दे विरोध दे विच पंजाब दे पानिया के जिहड़े हक के असी अपने हक के एस वाई एल के जिवें मुद्दे हैगे ने हजे तक ठंडे नहीं होए उदा ही चलाई जा रहे हैं। इन्हां ने जिहड़ा हुण जिहड़ा पंजाबियों के पंजाब की छाती के उत्ते जिहड़ा इह मोदी सरकार ने जिहड़ा पैर रख्या हैगा आ असी उह बिल्कुल बर्दाश्त नहीं करते हैं। उस दे विरोध दे विच अज असी डीसी साहब कपूरथला जिन्हों पंजाब के राजपाल जी के नाम से मंग पत्र देन आए हैं मेरे नाल जिहड़े हलका फगवाड़ा तो जिहड़े आम आदमी पार्टी का उम्मीदवार जोगिंदर सिंह मान जी और मेरे नाल जिहड़े साडे पंजाब अपने कपूरथला जिले के जिहड़े सकत्तर ने निर्मल सिंह जी सकत्तर साहब हरजिंदर सिंह विर्क साहब और करमजीत सिंह कोड़ा साहब साडे नाल जिहड़ी पूरी जिला टीम इस वेले जिवें कि तुसीं देख सकते हो कंवर इकबाल जी इत्थे उचेचे तौर पर पहुँचे हुए ने व्यापार मंडल तो और होर भी जिहड़े बहुत ज़्यादा दर्जा बदर्जा साडे जिहड़े वलंटियर साथी चाहे वह जिले के होन चाहे वह पंजाब के होन पंजाब दे विच जे मैं करां ते मनोरिटी मोर्चे मोर्चे के विच जिहड़े पंजाब के वाइस प्रधान बलविंदर सिंह जी हैगे ने वह साडे च हैगे ने मौजूद ने। असी सारे जिहड़े भारत सरकार दे कोलों मंग करदे आ कि इह जिहड़ा मंग पत्र देण आए आ जिहड़ा कानून जिहड़ा तुसीं गलत बनाया होया आ जिवें कि पंजाब दे विच तुसीं सवा साल पंजाबियों की जिहड़ा तुसीं धरती जिहड़ी अपनी उपजाऊ मिट्टी खेतों नूं लैके जिहड़े तुसीं खेती कानून बनाए हुए सीगे ਉਹ ਜਿਵੇਂ ਕਿ ਤੁਸੀਂ ਇਹ ਕਾਨੂੰਨ ਬਣਾਉਣ ਤੋਂ ਬਾਅਦ ਵਾਪਸ ਲਿੱਤੇ ਨੇ ਪੰਜਾਬੀਆਂ ਨੇ ਤੁਹਾਡੀ ਛਾਤੀ ਤੇ ਪੈਰ ਰੱਖਦੇ ਹੋਏ ਇਹ ਕਾਨੂੰਨ ਵਾਪਸ ਤੁਹਾਡੇ ਕੋਲੋਂ ਕਰਾਏ ਅਸੀਂ ਇਹ ਪੂਰਾ ਇਸ ਵੇਲੇ ਆਪਣੇ ਦਿਲ ਦੀ ਆਵਾਜ਼ ਆਪਣੀ ਆਤਮਾ ਨੂੰ ਸੁਣਦੇ ਹੋਏ ਦਿਲ ਦੀ ਆਵਾਜ਼ ਨੂੰ ਸੁਣਦੇ ਹੋਏ ਅਸੀਂ ਇਹ ਪ੍ਰਣ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਹਿੱਤਾਂ ਲਈ ਪੰਜਾਬ ਦੇ ਪਾਣੀਆਂ ਲਈ ਨਾਲ ਖੜੀ ਹੈ ਪੰਜਾਬ ਦੇ ਲੋਕਾਂ ਦੇ ਨਾਲ ਖੜੀ ਹੈ। ਅਸੀਂ ਇਸ ਮੁੱਦੇ ਨੂੰ ਪੂਰੇ ਹਾਈ ਸਕੇਲ ਤੇ ਚੱਕਾਂਗੇ ਜੇ ਇਹਨਾਂ ਨੇ ਇਹ ਜਿਹੜੀ ਮੌਜੂਦਗੀ ਪੰਜਾਬ ਦੇ ਜਿਹੜੇ ਮੌਜੂਦਾ ਜਿਹੜੇ ਸਾਡੇ ਹਿੱਸੇਦਾਰੀ ਹੈਗੀ ਉਹਨਾਂ ਨੇ ਵਾਪਸ ਨਾ ਲਿੱਤੀ ਜੋ ਉਹਨਾਂ ਨੇ ਕਾਨੂੰਨ ਬਣਾਇਆ ਵਾਪਸ ਨਾ ਲਿੱਤਾ ਅਸੀਂ ਇਹ ਪੂਰਾ ਮਤਲਬ ਕਿ ਇਹਦੇ ਲਈ ਪੂਰਾ ਵੱਡੇ ਤੋਂ ਵੱਡੇ ਜਿਹੜੇ ਲੈਵਲ 'ਤੇ ਇਹਦਾ ਪ੍ਰੋਟੈਸਟ ਕਰਾਂਗੇ ਜੀ। ਭਾਖੜਾ ਮੈਨੇਜਮੈਂਟ ਬੋਰਡ ਉੱਤੇ ਇਨਕਰੋਚਮੈਂਟ ਕਰਨੀ ਸੈਂਟਰ ਸਰਕਾਰ ਦੀ ਇਹ ਗਲਤ ਫੈਸਲਾ ਹੈ। ਜਿੱਥੇ ਤੱਕ ਮੇਰੀ ਨੌਲੇਜ ਹੈ ਸੰਨ 47 ਤੋਂ ਬਾਅਦ ਸੰਨ 48 'ਚ ਭਾਖੜਾ ਡੈਮ ਦੀ ਸ਼ੁਰੂਆਤ ਹੋਈ। ਪੰਡਿਤ ਨਹਿਰੂ ਨੇ ਇਹਨਾਂ ਦੇ ਨੀਂਹ ਪੱਥਰ ਰੱਖੇ ਉਸ ਵੇਲੇ ਸਾਹਿਬ ਪ੍ਰਤਾਪ ਸਿੰਘ ਕਰ ਮੁੱਖ ਮੰਤਰੀ ਸਨ। 1963 ਦੇ ਵਿੱਚ ਭਾਖੜਾ ਡੈਮ ਪੂਰਾ ਬਣ ਕੇ ਤਿਆਰ ਹੋ ਗਿਆ। ਉਸ ਤੋਂ ਬਾਅਦ 1966 ਦੇ ਵਿੱਚ ਪੁਨਰਗਠਨ ਪੰਜਾਬ ਦੇ ਵਿੱਚ ਇਸ ਦੇ ਵਿੱਚ ਦੋ ਸਟੇਟ ਜਿਹੜੀਆਂ ਹਰਿਆਣਾ ਐਂਡ ਪੰਜਾਬ ਦੇ ਦੋ ਮੈਂਬਰ ਇੱਕ ਚੇਅਰਮੈਨ ਲਿਆ ਜਾਂਦਾ ਸੀ ਕਿਉਂਕਿ ਇਹ ਸਟੇਟ ਜਿਹੜੀਆਂ ਡਾਇਰੈਕਟ ਇਸ ਨਾਲ ਸੰਬੰਧ ਰੱਖਦੀਆਂ ਸਨ। ਸੈਂਟਰ ਸਰਕਾਰ ਨੇ ਹੁਣ ਇਸ ਫੈਸਲੇ 'ਚ ਅਮੈਂਡਮੈਂਟ ਕੀਤੀ ਹੈ ਕਿ ਸਾਰਾ ਪ੍ਰਬੰਧ ਜਿਹੜਾ ਉਹ ਸੈਂਟਰ ਸਰਕਾਰ ਕੇਂਦਰ ਦੇ ਅਧੀਨ ਹੋਏਗਾ। ਇਸ ਉੱਤੇ ਹਰ ਪੰਜਾਬੀ ਹਰਿਆਣਵੀ ਦੇ ਮਨ 'ਚ ਬੜਾ ਰੋਸ ਹੈ ਔਰ ਮੈਂ ਸਮਝਦਾ ਕਿ ਜਿਹੜੇ ਵਰਕਿੰਗ ਪੇ ਸਾਡੇ CM ਨੇ ਉਹਨਾਂ ਨੂੰ ਚਾਹੀਦਾ ਕਿ ਆਲ ਪਾਰਟੀ ਮੀਟਿੰਗ ਬੁਲਾ ਕੇ ਇਸ ਦੇ ਵਿਰੁੱਧ ਇੱਕ ਬਹੁਤ ਵੱਡੀ ਮੁਹਿੰਮ ਚਲਾਈ ਜਾਵੇ। ਫੈਡਰਲ ਢਾਂਚੇ ਉੱਤੇ ਬਹੁਤ ਵੱਡੀ ਇੰਕਰੋਚਮੈਂਟ ਹੈ, ਇੱਕ ਵੱਡਾ ਹਮਲਾ ਜਿਸ ਤਰ੍ਹਾਂ ਕਿਸਾਨਾਂ ਦੇ ਕਾਨੂੰਨਾਂ ਉੱਤੇ ਇਹਨਾਂ ਨੇ ਇੰਕਰੋਚਮੈਂਟ ਕੀਤੀ ਸੀ। ਉਸ ਤੋਂ ਬਾਅਦ ਕੇਂਦਰ ਸਰਕਾਰ ਨੇ ਉਹਦੀ ਸਭ ਦੇ ਵਿੱਚ ਹਾਰ ਹੋਈ ਹੈ। ਇਸ ਤਰ੍ਹਾਂ ਹੀ ਜੇ ਸਾਰੇ ਪੰਜਾਬ ਦੇ ਲੋਕ ਇਕੱਠੇ ਹੋ ਕੇ ਹਰਿਆਣੇ ਦੇ ਲੋਕ ਇਕੱਠੇ ਹੋ ਕੇ ਇਹ ਜਿਹੜੀ ਇੰਕਰੋਚਮੈਂਟ ਹੈ ਉਸ ਨੂੰ ਖਤਮ ਕਰਨਗੇ, ਉਸ ਦੇ ਵਿਰੁੱਧ ਫੈਸਲਾ ਕਰਨਗੇ, ਇਸ ਵਿੱਚ ਪੰਜਾਬ ਦੇ ਲੋਕਾਂ ਨੂੰ ਫਾਇਦਾ ਹੋਏਗਾ। ਮੈਂ ਸਮਝਦਾ ਕਿ ਕੇਂਦਰ ਸਰਕਾਰ ਆਪ ਕੁਦਰੀ ਹੈ, ਉਹ ਆਪਣੇ ਫੈਸਲੇ ਆਪ ਲੈਂਦੀ ਹੈ ਔਰ ਖਾਸ ਕਰਕੇ ਭਾਖੜਾ ਡੈਮ ਨੂੰ ਹੁਣ ਸਾਡੇ ਪਾਸੋਂ ਲੈਣਾ ਇੱਕ ਬਹੁਤ ਵੱਡੀ ਉਹਨਾਂ ਦਾ ਗਲਤ ਫੈਸਲਾ। ਅਸੀਂ ਆਮ ਆਦਮੀ ਪਾਰਟੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਗੁਰਪਾਲ ਸਿੰਘ ਉਹਨਾਂ ਦੀ ਪ੍ਰਧਾਨਗੀ ਥੱਲੇ ਅੱਜ ਡੀਸਾ ਨੂੰ ਮੈਨੂੰ ਦਿੱਤਾ ਔਰ ਅਸੀਂ ਆਪਣਾ ਰੋਸ ਜਿਹੜਾ ਪ੍ਰਗਟ ਕੀਤਾ ਸਾਰੇ ਪੰਜਾਬ 'ਚ। ਅੱਜ ਆਮ ਆਦਮੀ ਪਾਰਟੀ ਅਤੇ ਡਿਸਟ੍ਰਿਕਟ ਲੈਵਲ 'ਤੇ ਧਰਨੇ ਜਾਂ ਜਿਸ ਤਰ੍ਹਾਂ ਅੱਜ ਮੈਂ ਉੱਤੇ ਗਏ ਨੇ ਉਹਨਾਂ ਵਿੱਚ ਕਪੂਰਥਲਾ ਵੀ ਸ਼ਾਮਿਲ ਹੈ ਔਰ ਮੈਂ ਸਮਝਦਾ ਕਿ ਇਹਦੇ ਵਿੱਚ ਬਹੁਤ ਵੱਡੀ ਮੁਹਿੰਮ ਜਿਹੜੀ ਆ ਸਾਨੂੰ ਪਿੱਠ ਸਾਰੀਆਂ ਪਾਰਟੀਆਂ ਨੂੰ ਸ਼ੁਰੂਆਤ ਕਰਨੀ ਚਾਹੀਦੀ ਜਾਂ ਪੰਜਾਬ ਦੇ ਇੰਟਰਸਟ ਜਿਹੜੀ ਉਹ ਸੇਫ ਹੋ ਸਕੇ। ਧੰਨਵਾਦ, ਜੈ ਹਿੰਦ।